ਤੇਲ ਜਿਹਾ ਪਾਇਆ ਦੇਖਿਆ ਸੀ ਕੌਲੀ ਸੀ ਉਹ ਤੇਲ ਦੇ ਨਾਲ ਦੋ ਤਾਂ ਦਿਓ ਤਾਂ ਆਪ ਹੀ ਡੋਲ ਕੇ ਸਾਰੇ ਭਾਂਡੇ ਖਰਾਬ ਕਰ ਉੱਪਰ ਲਾ ਲਾ ਉਹ ਚ ਲਾ ਲਾ ਅਗਲਾ ਕਹਿੰਦਾ ਮੈਂ ਤਾਂ ਨਾਲ ਹੀ ਲਈ ਗਈ ਤੇ ਮੈਂ ਤਾਂ ਚੱਲੀ ਮੇਰਾ ਆਰਡਰ ਸਕਦਾ ਆਪਣੇ ਤੇਲ ਲਾਈ ਮੜਾ ਕਰ ਕਿਹੜਾ ਤੇਲ ਉੱਥੇ ਪਿਆ ਨਾ ਹੈ ਨਹੀਂ ਮੈਨੂੰ ਤਾਂ ਅਗਲਾ ਉਧਰ ਛੱਡ ਲੈਂਦਾ ਹੋਰ ਵੀ ਉਹਨਾਂ ਨੇ ਕਿਹੜਾ ਮੋਟਰ ਆ ਟੂਟੀ ਨਾਲ ਹੀ ਭਰਨਗੇ ਹੋਰ ਡੱਬੀ ਇੱਥੇ ਹੀ ਹੋ ਗਈ ਹੈ ਨਾ ਤੇ ਪੀਤੀ ਆਈਆਂ ਤੋਂ ਹੈਰੀ ਪੀ ਦੇਖੀ ਡੱਬੀ ਦੇਖ ਤੂੰ ਭਾਈ ਪਿੰਡਾਂ 'ਚ ਇਹੀ ਤਾਂ ਮੌਜ ਆ ਵੀਰ ਜੀ ਵੀ ਰਲ ਮਿਲ ਕੇ ਕੰਮ ਕਰ ਲਾ ਪਾਲਕ ਤਾਂ ਆਪਣੀ ਬਥੇਰੀ ਸੀਗੀ ਨਹੀਂ ਮੈਨੂੰ ਸੋਹਣੀ ਲੱਗੀ ਲੈ ਸੋਹਣੀ ਲੱਗੀ ਤਾਂ ਪਾਤੀ ਮੈਂ ਕਿਹੜਾ ਰੱਖੀ ਹੈ ਮੈਂ ਕਿਹਾ ਤੂੰ ਤੋੜ ਸਾਗ ਨਾ ਗੋਗੀ ਤਾਂ ਵਿਚਾਰੀ ਨਿੱਜੀ ਵੀ ਹੈ ਹੈਰੀ ਤਾਂ ਪਹਿਲੇ ਕਹੀ ਜਾਂਦਾ ਸੀ ਕਹਿੰਦਾ ਇਹ ਹੋਣੀ ਬਿਜੀ ਹੈ ਉਹ ਤਾਂ ਵਿਚਾਰੀ ਘਰ ਆਉਣਾ ਤੋਂ ਬਾਅਦ ਅਸਾਂ ਤਾਂ ਤੁਹਾਡੀ ਛਿੱਲੀ ਪਈ ਹੈ ਹਨਾ ਥੋੜੀ ਨਾ ਹੋਵੇ ਉਹ ਬਥੇਰੀ ਹੈ ਕਿੰਨੀ ਤਾਂ ਪਾ ਲਈ ਉਹਦੇ ਚ ਆਪਾਂ ਹੁਣ ਉਹ ਬਚ ਜਾਂਦਾ ਸਾਰੇ ਹੀ ਉਹ ਜਿਹੜੀ ਆਪਾਂ ਨਾੜ ਜੀ ਹੈ ਉਹ ਖੋਲਤੀ ਆਈਦੀ ਹੁੰਦੀ ਪੱਠੀ ਦੀ ਨਾੜ ਜੀ ਹਾਂਜੀ ਉਹ ਖੋਲਤੀ ਉਹਦੇ ਭਾਰੇ ਨਾਲ ਭਾਵੇਂ ਸਾਰੇ ਹੀ ਮੱਚ ਜਾਂਦਾ ਗੈਸ ਨਾਲ ਲੱਤਾਂ ਬੰਨੇ ਪੈਰ ਮੱਚ ਗਏ ਕਹਿੰਦਾ ਕੋਆ ਨਿਕਲ ਜਨਾਨੀਆਂ ਕਰਕੇ ਨਹੀਂ ਬਚਦੀਆਂ ਬੰਦੇ ਲਾ ਲਿਆ ਇਹ ਬੰਦੇ ਉੱਤੇ ਜਿਹੜੇ ਲੱਗ ਜਾਂਦੇ ਨਾ ਇਹ ਰੋਟੀ ਟੁੱਕ ਦਾਲ ਪਾਣੀ ਤਾਂ ਉਹੀ ਬਣਾਉਂਦਾ ਹੈ ਹੁਣ ਤਾਂ 1 ਵੱਜ ਗਿਆ ਚੱਲ ਗਿਆ ਹੈਰੀ ਲਾਈ ਜਾਂਦਾ ਤਾਂ ਬੜੇ ਬਿਮਾਰ ਹੋਈ ਪਈ ਹੈ ਕੁਛ ਨਾ ਕੁਛ ਮੈਂ ਹੁਣ ਲਈ ਜਾਂਦੀ ਆ ਮੈਂ ਤਾਂ ਕੱਟ ਆ ਲੱਕੜਾ ਕੜਾ ਕੇ ਨਹੀਂ ਚੈੱਕ ਚਲੀ ਜੇ ਤਾਂ ਕਾਹਦੇ ਜਵਾਕ ਆਪਦੇ ਪਿੰਡ ਦੀ ਸੇਵਾ ਕਰ ਲਓ ਕਹਿੰਦੇ ਹੋਰ ਆਖੇ ਨਹੀਂ ਲੱਗਦੇ ਸਾਰੇ ਫਿਰ ਲਾਲ ਕਹਿੰਦਾ ਪਿੰਡ ਦੀ ਲੋੜ ਆ ਪਿੰਡ ਕੀ ਕਰਨਾ ਨਿਆਣਾ ਗਾ ਬਸ ਇਹ ਗਿਆ ਸੀ ਹੈਰੀ ਚਾਰ ਪੱਟਣ ਨਾਲ ਪਤਾ ਨਹੀਂ ਹੈ ਗਿਆ ਤਾਂ ਧਰ ਗਿਆ ਪੱਟ ਕੇ ਇਹਦਾ ਜਾਇ ਤਵਾਰਾ ਨੂੰ ਆਏ ਲੱਗੇ ਛੇੜ ਦੇ ਨਾਲ ਸਾਰੇ ਪਾ ਲਿਆ ਬਾਲੀ ਕੀ ਬਾਲਾ ਜੋ ਤੋਂ ਪਾਇਆ ਨਹੀਂ ਆ ਤੀਰੇ ਵੀ ਜਿਹੜਾ ਹੈਗਾ ਹਾਂ ਹਾਂ ਹੋਰ ਹੋਊਗਾ ਚੱਲ ਕੀ
ਬਸ ਪਰ ਪਾਣੀ ਦੀ ਕਿੱਥੇ ਤੱਕ ਹੈ ਇਹ ਜਿਹੜਾ ਉੱਤੇ ਤੰਗ ਕਿਉਂ ਕਰਦੇ ਉੱਤੇ ਪਾ ਦੇਣ ਸਮੈਲ ਵੀ ਨਹੀਂ ਆਉਂਦੀ ਹੋਰ